ਤੂੜੀ ਤੰਦ ਸਾਂਭਹਾੜੀ ਵੇਚ ਵੱਟ ਕੇ ਲੰਬਣਾ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ ਓਏ ਕੱਚੇ ਮਾਰ ਮੰਜਲੀ ਆਨੰਦ ਆ ਗਿਆ ਮਾਰ ਦਦ ਮਾਮੇ ਜੱਟ ਮੇਲੇ ਆ ਗਿਆ ਓਏ ਮਾਰ ਦਦ ਮਾਮੇ ਜੱਟ ਮੇਲੇ ਆ ਗਿਆ। ਸਤਿ ਸ਼੍ਰੀ ਅਕਾਲ ਤੇ ਨਿੱਘਾ ਸਵਾਗਤ ਤੁਹਾਡੇ ਸਾਰਿਆਂ ਦਾ ਤੁਹਾਡੇ ਫੇਵਰਿਟ ਪ੍ਰੋਗਰਾਮ ਪੰਜਾਬੀਜ਼ ਦਿਸ ਵੀਕ ਦੇ ਵਿੱਚ। ਵੈਲਕਮ ਟੂ ਪੰਜਾਬੀਜ਼ ਦਿਸ ਵੀਕ, ਮੈਂ ਹਰਪ੍ਰੀਤਪਾਲ ਸਿਆਨ ਤੇ ਲੈ ਕੇ ਆਈ ਹਾਂ ਤੁਹਾਡੇ ਸਾਰਿਆਂ ਦੇ ਲਈ ਤੁਹਾਡਾ ਫੇਵਰਿਟ ਪ੍ਰੋਗਰਾਮ ਤੇ ਬਹੁਤ ਸਾਰੀ ਮਸਾਲੇਦਾਰ ਮਜ਼ੇਦਾਰ ਫੇਸਬੁੱਕ ਟ੍ਰੈਂਡਿੰਗ ਖਾਣ ਪੀਣ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਸ ਨੂੰ ਸੁਣ ਕੇ ਵੇਖ ਕੇ ਤੁਹਾਡੇ ਚਿਹਰੇ ਤੇ ਪਿਆਰੀ ਜੀ ਮੁਸਕਰਾਹਟ ਆ ਜਾਏਗੀ। ਦੱਸ ਦਵਾਂ ਕਿ ਯੂਪੀ ਹੋਵੇ ਜਾਂ ਫਿਰ ਅਹਿਮਦਾਬਾਦ, ਫੂਡ ਟਰੱਕ ਨੂੰ ਦੇਖ ਕੇ ਹੋਵੇ ਮੇਰੇ ਸਟਕ ਹੋਣ ਵਾਲੀ ਕਹਾਣੀ, ਜਾਂ ਫਿਰ ਫੇਸਬੁੱਕ ਤੇ ਕੀ ਕਰ ਰਿਹਾ ਹੈ ਟ੍ਰੈਂਡ, ਜਾਂ ਫਿਰ ਵਿਸ਼ਵ ਵਿੱਚ ਪੰਜਾਬੀ ਵਿਸਾਖੀ ਕਿਵੇਂ ਮਨਾ ਰਹੇ ਨੇ, ਸਭ ਕੁਝ ਤੁਹਾਨੂੰ ਵਿਖਾਵਾਂਗੇ ਤੁਹਾਡੇ ਫੇਵਰੇਟ ਪ੍ਰੋਗਰਾਮ ਦੇ ਵਿੱਚ। ਸੋ ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਮੇਰੇ ਤੇ ਤੁਹਾਡੇ ਸਾਰਿਆਂ ਦੇ ਨਾਲ। ਬਚਪਨ ਦੇ ਵਿੱਚ ਵਿਸਾਖੀ ਦਾ ਮਤਲਬ ਕੀ ਸੀਗਾ? ਗੁਰੂ ਘਰ ਜਾਣਾ, ਗਰਮ ਗਰਮ ਕੜਾਹ ਪ੍ਰਸ਼ਾਦ ਖਾਣਾ, ਨਵੇਂ ਲੀੜੇ ਤੇ ਸਕੂਲ ਦੀ ਛੁੱਟੀ, ਜਾਂ ਫਿਰ ਗੱਭਰੂ ਜਾਂ ਮੁਟਿਆਰਾਂ ਨੇ ਮੇਲੇ ਜਾ ਕੇ ਖੂਬ ਰੌਣਕਾਂ ਵੇਖਣੀਆਂ ਤੇ ਉੱਥੇ ਭੰਗੜਾ ਤੇ ਗਿੱਧਾ ਪਾਉਣਾ। ਲੇਕਿਨ ਸਮਾਂ ਬਦਲਿਆ, ਟੈਕਨੋਲੋਜੀ ਆਈ ਤੇ ਸੈਲੀਬ੍ਰੇਸ਼ਨ ਦਾ ਤੌਰ ਤਰੀਕਾ ਵੀ ਬਦਲ ਗਿਆ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਵਿਸਾਖੀ ਮਨਾਈ, ਲੇਕਿਨ ਕੁਝ ਨਵੇਂ ਵੱਖਰੇ ਤੇ ਬਹੁਤ ਹੀ ਦਿਲਖੁਸ਼ ਅੰਦਾਜ਼ ਦੇ ਨਾਲ। ਤੇਰੇ ਤਾਈਂ ਸਾਈਂ ਵੇ ਬਾਹੋਂ ਫੜ ਵੇੜੇ ਬੰਨੇ ਨਾਈਂ ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲਗਾਈਂ ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ ਸਾਈਂ ਵੇ ਮੇਰੇ ਮਸਕੀਨਾਂ ਵੱਲ ਪਾਈਂ ਸਾਈਂ ਵੇ ਬੋਲ ਪਾਕ ਸਾਰਾਂ ਦੇ ਪੁਗਾਈਂ ਸਾਈਂ ਵੇ ਮੈਨੂੰ ਮੇਰੇ ਅੰਦਰੋਂ ਮਗਾਈਂ ਸਾਈਂ ਵੇ ਡਿੱਗੀਏ ਤਾਂ ਫੜ ਕੇ ਉਠਾਈਂ ਸਾਈਂ ਵੇ ਔਖੇ ਸੌਖੇ ਰਾਹਾਂ ਚੋਂ ਲੰਘਾਈਂ ਸਾਈਂ ਵੇ ਕਲਾ ਨੂੰ ਵੀ ਹੋਰ ਚਮਕਾਈਂ ਪਾਗਲ ਕਹਿੰਦੀ ਹੈ ਜੇ ਸੋਚਾਂ ਦੁਨੀਆ ਬਾਰੇ ਤੇ, ਸੋਚ ਸੁਹਾਗਣ ਹੋ ਜਾਂਦੀ ਹੈ ਜੇ ਜਜ਼ਬੇ ਹੋਣ ਕਵਾਰੇ ਤੇ, ਕਿਸਮਤ ਹਾਰ ਹੀ ਜਾਂਦੀ ਹੈ ਜੇ ਬੰਦਾ ਹਿੰਮਤ ਹਾਰੇ ਤੇ। ਜੀ ਹਾਂ, ਸਾਡੀ ਅਗਲੀ ਕਹਾਣੀ ਵਿੱਚ ਕੁਝ ਇਸੀ ਤਰ੍ਹਾਂ ਦੀ ਹੈ, ਜਿੱਥੇ ਬੰਦੇ ਨੇ ਬੜੀ ਹੀ ਮਿਹਨਤ ਤੇ ਬੜੀ ਹੀ ਜ਼ਿਆਦਾ ਲਗਨ ਦੇ ਨਾਲ ਆਪਣੀ 2.5 ਵਿਘੇ ਜ਼ਮੀਨ ਦੇ ਵਿੱਚ ਹੀ ਖੇਤੀ ਕੀਤੀ ਮਿੱਠੇ ਮਿੱਠੇ ਗੰਨੇ ਅਤੇ ਸੋਹਣੀਆਂ ਸੋਹਣੀ ਸਟੋਬੇਰੀਜ਼ ਦੀ। ਜੀ ਹਾਂ, ਜਿੱਥੇ ਬਹੁਤ ਸਾਰੇ ਕਿਸਾਨ ਖੁਦਕੁਸ਼ੀ ਕਰ ਰਹੇ ਨੇ, ਬਹੁਤ ਸਾਰੀਆਂ ਅਸੀਂ ਇਸ ਤਰ੍ਹਾਂ ਦੀ ਘਟਨਾਵਾਂ ਸੁਣਦੇ ਹਾਂ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਮੰਨ ਲਈ ਹੈ, ਉੱਥੇ ਹੀ ਯੋਗੇਸ਼ ਸੈਣੀ ਯੂਪੀ ਦੇ ਮੁਜ਼ੱਫਰਨਗਰ ਵਿੱਚ ਰਹਿਣ ਵਾਲੇ ਕਿਸਾਨ ਸਭ ਲਈ ਬਣ ਗਏ ਨੇ ਮਿਸਾਲ। ਨਾ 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 ਨਾ, ਇੰਜਨ ਤੋਂ ਟ੍ਰੇਨ ਅੱਡ ਨਹੀਂ ਕਰਨੀ। ਵੈਸੇ ਕਦੀ ਇਸ ਤਰ੍ਹਾਂ ਹੁੰਦਾ ਵੀ ਨਹੀਂ ਹੈ ਕਿ ਟ੍ਰੇਨ ਜਿਹੜੀ ਹੈ ਉਹ ਇਕੱਲੀ ਮਟਕਦੀ ਮਟਕਦੀ ਕਿਤੇ ਪਹੁੰਚ ਜਾਏ, ਲੇਕਿਨ ਇਸ ਤਰ੍ਹਾਂ ਹੋਇਆ ਹੈ। ਲੋਕੇਸ਼ਨ ਸੀਗੀ ਅਹਿਮਦਾਬਾਦ ਤੇ ਟ੍ਰੇਨ ਦਾ ਨਾਮ ਹੈ ਜੀ ਪੂਰੀ ਐਕਸਪ੍ਰੈਸ। ਟ੍ਰੇਨ ਦੇ 22 ਡੱਬੇ ਰੁੜਕਦੇ ਰੁੜਕਦੇ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰ ਗਏ। ਮੈਨੂੰ ਇਹ ਲੱਗਦਾ ਹੈ ਕਿ ਟ੍ਰੇਨ ਦੇ ਵਿੱਚ ਬੈਠੇ ਲੋਕ ਨਾ ਸਿਰਫ ਇੱਕੋ ਹੀ ਗਾਣਾ ਗਾ ਰਹੇ ਸੀ, ਧੱਕ ਧੱਕ ਕਰਨ ਲਗਾ। ਹੁਣ ਬਾਕੀ ਅਸਲ ਦੇ ਵਿੱਚ ਕੀ ਹੋਇਆ ਉਹ ਤੁਸੀਂ ਆਪ ਵੇਖ ਲਓ। ਲਾਗੇ
ਤੇ ਹੁਣ ਆਪਾਂ ਵੀ ਆਪਣੀ ਟ੍ਰੇਨ ਨੂੰ ਮੋੜ ਲੈਨੇ ਹਾਂ ਇੱਕ ਵਾਰ ਫੇਰ ਤੋਂ ਵਿਸਾਖੀ ਦੇ ਖੂਬਸੂਰਤ ਜੀ ਸੈਲੀਬ੍ਰੇਸ਼ਨ ਵਾਲੇ ਸਟੇਸ਼ਨ ਤੇ। ਜੀ ਹਾਂ, ਗੱਲ ਕਰਦੇ ਹਾਂ ਧਮਕ ਧੀਆਂ ਦੀ, ਜਿਸ ਦੇ ਵਿੱਚ ਰਿਮਜ਼ੇ, ਰੁਪਿੰਦਰ ਹਾਂਡਾ ਤੇ ਸਤਿੰਦਰ ਸੱਤੀ ਨੇ ਲਾਈਆਂ ਬਹੁਤ ਸਾਰੀਆਂ ਰੌਣਕਾਂ, ਬਹੁਤ ਖੂਬਸੂਰਤ ਪਰਫਾਰਮੈਂਸ ਦਿੱਤੀਆਂ। ਖੂਬਸੂਰਤ ਪਰਫਾਰਮੈਂਸ ਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦਵਾਂ ਕਿ ਪੂਰਾ ਮਾਲਵਾ, ਮਾਝਾ ਤੇ ਦੁਆਬ ਇਹਨਾਂ ਦੀ ਪਰਫਾਰਮੈਂਸ ਨੂੰ ਦੇਖ ਕੇ ਖੁਸ਼ ਹੋ ਗਿਆ। ਬਈ ਪਰਫਾਰਮੈਂਸਿਸ ਤੁਸੀਂ ਦੇਖ ਲਈਆਂ ਹੋਣੀਆਂ ਨੇ ਤੇ ਹੁਣ ਤੁਹਾਨੂੰ ਮੈਂ ਲੈ ਚੱਲਦੀ ਹਾਂ ਔਨ ਲੋਕੇਸ਼ਨ ਸ਼ੂਟ ਤੇ ਕਿ ਕਿੰਨੀ ਕੁ ਮਿਹਨਤ ਲੱਗਦੀ ਹੈ ਇਹਨਾਂ ਦੀ ਪਿਆਰੀ ਜੀ ਮੁਸਕੁਰਾਹਟ ਤੇ ਬਹੁਤ ਮਿਹਨਤ ਵਾਲੀ ਪਰਫਾਰਮੈਂਸ ਦੇ ਲਈ। ਵਿਸਾਖੀ ਦੇ ਤਿਉਹਾਰ ਦੇ ਲਈ ਇੱਥੇ ਇੱਕ ਖਾਸ ਪ੍ਰੋਗਰਾਮ ਦੀ ਸ਼ੂਟਿੰਗ ਚੱਲ ਰਹੀ ਹੈ। ਇਹ ਸ਼ੂਟ ਖਾਸ ਇਸ ਲਈ ਹੈ ਕਿਉਂਕਿ ਇਸ ਦਾ ਟਾਈਟਲ ਧਮਕ ਧੀਆਂ ਦੀ ਹੈ। ਇਸ ਪ੍ਰੋਗਰਾਮ ਵਿੱਚ ਹਿੱਸਾ ਲੈ ਰਹੇ ਸਾਰੀਆਂ ਸਿੰਗਰਸ ਕੁੜੀਆਂ ਨੇ। ਇਸ ਪ੍ਰੋਗਰਾਮ ਵਿੱਚ ਰੁਪਿੰਦਰ ਹਾਂਡਾ, ਰਿਮਜ਼ੇ, ਸਤਿੰਦਰ ਸੱਤੀ ਵਰਗੇ ਕਲਾਕਾਰ ਲੋਕਾਂ ਨੂੰ ਐਂਟਰਟੇਨ ਕਰਨ ਦੇ ਲਈ ਤਿਆਰ ਨੇ। ਜਿਹੜੀ ਵਿਸਾਖੀ ਹੈ, ਨੱਚ ਗਾ ਕੇ ਇਸ ਵਾਰ ਜੱਟੀਆਂ ਦੇ ਨਾਲ ਤੁਹਾਨੂੰ ਮਨਾਉਣ ਨੂੰ ਮਿਲੇਗੀ। ਮੈਂ ਜੱਟੀ ਉਸ ਪੰਜਾਬ ਦੀ ਅਤੇ ਜਿੱਥੇ ਜੰਮੀ ਜੱਟੀ ਹੀਰ, ਕੋਈ ਰਾਂਝਾ ਇਸ਼ਕ ਦਾ ਮਾਰਿਆ ਅਤੇ ਬਣ ਬੈਠਾ ਸੀ ਫਕੀਰ, ਜਿੱਥੇ ਸੋਹਣੀ ਮਿਲਦੀ ਯਾਰ ਨੂੰ ਅਤੇ ਚੜ੍ਹੇ ਝਨਾ ਨੂੰ ਚੀਰ, ਮੈਂ ਤਖਤੋਂ ਹੇਠਾਂ ਲਾ ਦਿਆਂ ਜੇ ਮਾਰਾਂ ਨੈਣਾਂ ਦੇ ਤੀਰ। ਕੰਸੈਪਟ ਕੁਛ ਵੱਖਰਾ ਹੋ ਰਿਹਾ ਔਰ ਇਕੱਠੀਆਂ ਕਾਫੀ ਫੀਮੇਲਸ ਜਿਹੜੀਆਂ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਫੀਮੇਲ ਆਰਟਿਸਟ ਨੇ, ਉਹਨਾਂ ਸਾਰਿਆਂ ਨੂੰ ਇੱਕ ਹੀ ਸਟੇਜ 'ਤੇ ਉਹਨਾਂ ਨੇ ਇਕੱਠਾ ਕੀਤਾ ਔਰ ਵਿਸਾਖੀ ਦਾ ਪ੍ਰੋਗਰਾਮ ਹੈ ਜਿਹੜਾ ਉਹ ਸ਼ੂਟ ਕੀਤਾ ਹੈ। ਆਈ ਥਿੰਕ ਫਸਟ ਟਾਈਮ ਇੱਦਾਂ ਦਾ ਕੁਛ ਹੋ ਰਿਹਾ। ਇਹ ਬੜੀ ਅੱਛੀ ਗੱਲ ਹੈ ਕਿਉਂਕਿ ਪਹਿਲਾਂ ਮੁੰਡੇ ਹੀ ਮੱਲਾਂ ਮਾਰ ਜਾਂਦੇ, ਪਰ ਐਤਕੀ ਕੁੜੀਆਂ ਮੱਲਾਂ ਮਾਰ ਗਈਆਂ। ਸੋ ਇਹ ਪੂਰਾ ਦਾ ਪੂਰਾ ਕੋਨਸੈਪਟ ਜਿਹੜਾ ਕੁੜੀਆਂ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਔਰ ਸਾਰੇ ਗਾਣੇ ਪਵਨ ਚੋਟੀਆ ਜੀ ਉਹਨਾਂ ਨੇ ਲਿਖੇ ਆ, ਮਿਸਟਰ ਵਾਉ ਉਹਨਾਂ ਦਾ ਮਿਊਜ਼ਿਕ ਆ ਔਰ ਮਿਸਟਰ ਡੋਨ ਉਹਨਾਂ ਦਾ ਉਹ ਸਾਰੇ ਵੀਡੀਓ ਜਿਹੜੇ ਤੁਸੀਂ ਦੇਖ ਰਹੇ ਹੋ, ਬੜਾ ਡਿਫਰੈਂਟ ਸਟਾਈਲ ਜਿਹੜਾ ਕੋਨਸੈਪਟ ਹੈਗਾ ਬੜਾ ਡਿਫਰੈਂਟ ਹੈ, ਪੂਰਾ ਫੋਕ ਨੂੰ ਤਰਜੀਹ ਦਿੱਤੀ ਗਈ ਆ। ਇਸ ਪ੍ਰੋਗਰਾਮ ਵਿੱਚ ਮਿਸਟਰ ਵਾਉ ਨੇ ਮਿਊਜ਼ਿਕ ਦਿੱਤਾ ਹੈ ਅਤੇ ਜਲਦ ਵਿਸਾਖੀ ਦੇ ਮੌਕੇ 'ਤੇ ਧੀਆਂ ਦੀ ਧਮਕ ਤੁਹਾਡੇ ਨਜ਼ਰ ਹੋਵੇਗੀ। ਪਿਆਰ ਨੂੰ ਇਜ਼ਹਾਰ ਕਰਨ ਦੇ ਨਾ ਬਹੁਤ ਸਾਰੇ ਤਰੀਕੇ ਲੋਕਾਂ ਕੋਲ ਹੁੰਦੇ ਆ, ਲੇਕਿਨ ਮੇਰੇ ਕੋਲ ਨਾ ਇੱਕ ਵੱਖਰਾ ਜਿਹਾ ਤਰੀਕਾ ਹੈ। ਉਹ ਇਸ ਲਈ ਕਿਉਂਕਿ ਮੈਨੂੰ ਇਸ ਵਾਰ ਪਿਆਰ ਹੋਇਆ ਹੈ ਖਾਣੇ ਦੇ ਨਾਲ। ਜਦੋਂ ਮੈਂ ਵੇਖਿਆ ਸੀ ਇਹ ਫੂਡ ਟਰੱਕ ਤੇ ਬਾਈ ਗੋਡ ਮੈਂ ਹੋ ਗਈ ਸੀ ਸਟੱਕ। ਜੀ ਹਾਂ, ਮੈਂ ਇੱਕ ਤੁਹਾਨੂੰ ਖਾਸ ਜਗ੍ਹਾ ਲੈ ਕੇ ਚੱਲਦੀ ਹਾਂ ਜਿੱਥੇ ਤੁਹਾਨੂੰ ਇੱਕ ਬਹੁਤ ਖੂਬਸੂਰਤ ਪ੍ਰੈਜੈਂਟੇਸ਼ਨ ਵੀ ਵੇਖੇਗੀ ਔਰ ਉਹ ਪ੍ਰੈਜੈਂਟੇਸ਼ਨ ਨੂੰ ਵੇਖ ਕੇ ਨਾ ਤੁਹਾਡਾ ਦਿਲ ਕਰੇਗਾ ਕਿ ਬਸ ਮੈਂ ਇਸ ਨੂੰ ਖਾ ਲਵਾਂ। ਖਾਣ ਵਾਲੀ ਚੀਜ਼ ਹੈਗੀ ਹੈ ਜੀ ਚਿਲੀ ਚਿਕਨ ਡਿਮਸਮ, ਇੰਨਾ ਖੂਬਸੂਰਤ ਨਾਮ ਹੈ ਔਰ ਯਕੀਨ ਮੰਨੋ ਉਨੀ ਹੀ ਖੂਬਸੂਰਤ ਅਤੇ ਇਹਨਾਂ ਦੀ ਪ੍ਰੈਜੈਂਟੇਸ਼ਨ ਹੈ ਅਤੇ ਨਾਲ ਹੀ ਨਾਲ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਹੈ। ਬਹੁਤੀਆਂ ਗੱਲਾਂ ਨਹੀਂ ਕਰਦੇ, ਤੁਹਾਨੂੰ ਨਾਲ ਲੈ ਚੱਲਦੀ ਹਾਂ ਅਤੇ ਵਿਖਾਉਂਦੀ ਹਾਂ ਕਿ ਤੁਸੀਂ ਵੀ ਆਪਣੇ ਘਰ 'ਚ ਕਿਸ ਤਰ੍ਹਾਂ ਇਹਨੂੰ ਬਣਾ ਸਕਦੇ ਹੋ ਅਤੇ ਸਵਾਦ ਲੈ ਸਕਦੇ ਹੋ ਚਿਲੀ ਚਿਕਨ ਡਿਮਸ।
ਤੇ ਹੁਣ ਪੰਜਾਬ ਇਸ ਦਿਸ ਵੀਕ ਦੇ ਵਿੱਚ ਵੇਲਾ ਹੋ ਚੱਲਿਆ ਤੁਹਾਡੇ ਸਾਰਿਆਂ ਦੇ ਨਾਲ ਫੇਸਬੁੱਕ ਟ੍ਰੈਂਡਿੰਗ ਵੀਡੀਓਜ਼ ਨੂੰ ਸ਼ੇਅਰ ਕਰਨ ਦਾ ਤੇ ਸ਼ੁਰੂਆਤ ਕਰਦੇ ਹਾਂ ਹਰੀਸ਼ ਵਰਮਾ ਦੇ ਨਾਲ। ਜੀ ਹਾਂ, ਹਰੀਸ਼ ਵਰਮਾ ਨੇ ਆਪਣੇ ਫੇਸਬੁੱਕ ਪੇਜ ਤੇ ਇੱਕ ਵੀਡੀਓ ਅਪਲੋਡ ਕੀਤੀ ਔਰ ਉਹ ਵੀਡੀਓ ਹੋ ਗਈ ਹੈ ਵਾਇਰਲ। ਇੱਕ ਕੁੜੀ ਨੇ ਬਹੁਤ ਹੀ ਮਿੱਠੀ ਆਵਾਜ਼ ਦੇ ਵਿੱਚ ਗਾਇਆ ਗਾਣਾ ਔਰ ਲੋਕਾਂ ਨੇ ਕੀਤਾ ਉਸ ਨੂੰ ਪਸੰਦ। ਦਿਲਾਂ ਦੇ ਵਾਂਗੂ ਸੱਚੀ ਪਤਾ ਨਹੀਂ ਕਿ ਤੂੰ ਮੈਨੂੰ ਸੁਪਨੇ ਵੀ ਤੇਰੇ ਆਹ ਚਾਹੁੰਦੇ ਨੇ ਘੋੜੀ ਨੀਂਦ ਸੁੱਤੇ ਹੋਏ ਅਗਲੀ ਟ੍ਰੈਂਡਿੰਗ ਵੀਡੀਓ ਦੀ। ਇਹ ਵੀਡੀਓ ਹੈ ਗੁਰਨਜ਼ਰ ਦੀ ਤੇ ਗੁਰਨਜ਼ਰ ਨੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ ਇੱਕ ਬਹੁਤ ਹੀ ਮਿੱਠਾ ਜਿਹਾ ਗਾਣਾ। ਉਸ ਗਾਣੇ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਆਮ ਜ਼ਿੰਦਗੀ ਦੇ ਵਿੱਚ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਪਤਾ ਹੈ ਕਿਉਂ? ਕਿਉਂਕਿ ਲਿਰਿਕਸ ਬਹੁਤ ਹੀ ਸਾਦੇ ਨੇ ਔਰ ਸਾਦਗੀ ਜਿਹੜੀ ਹੈ ਉਸ ਤੋਂ ਉੱਪਰ ਕੁਝ ਹੁੰਦਾ ਨਹੀਂ ਹੈ। ਲਿਰਿਕਸ ਹੈਗੇ ਐਵੇਂ ਰੁੱਸਿਆ ਨਾ ਕਰ। ਸੋ ਅਗਰ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਰੁੱਸ ਗਿਆ ਹੈ ਨਾ ਤਾਂ ਤੁਸੀਂ ਵੀ ਗਾ ਸਕਦੇ ਹੋ ਗੁਰਨਜ਼ਰ ਦਾ ਇਹ ਟ੍ਰੈਂਡਿੰਗ ਗਾਣਾ। ਫਿਰ ਦੀਆਂ ਭੈਣ ਮੇਰੀ ਸਹੇਲੀਆਂ ਵੀ ਕਹਿਣ ਮੇਰੀ ਬਾਬਾ ਜੀ ਨੇ ਸੁਣੀ ਕੋਲ ਖੜ ਕੇ ਵੇ ਲੈ ਜੱਟ ਖਿੱਚ ਸੈਲਫੀ ਜੱਟੀ ਨੱਚੂਗੀ ਤੇਰੀ ਬਾਹ ਫੜ ਕੇ। ਮੈਨੂੰ ਇਹ ਲੱਗਦਾ ਆ ਕਿ ਹਰੀਸ਼ ਵਰਮਾ ਨੇ ਨਾ ਟ੍ਰੈਂਡਿੰਗ ਲਿਸਟ ਦੇ ਵਿੱਚ ਰਹਿਣ ਲਈ ਪੱਕਾ ਮਨ ਬਣਾ ਲਿਆ ਹੈ। ਤਾਈਓ ਤਾਂ ਉਹਨਾਂ ਦੀ ਰਿਲੀਜ਼ ਹੋਈ ਫਿਲਮ ਗੋਲਕ ਬੁਗਨੀ ਬੈਂਕ ਤੇ ਬਟੂਏ ਦਾ ਇਹ ਗਾਣਾ ਜਿਹੜਾ ਆ ਉਹ ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਵੀ ਆ ਅਤੇ ਨਾਲ ਹੀ ਨਾਲ ਹੋ ਰਿਹਾ ਹੈ ਵਾਇਰਲ। ਦੂਜੇ ਪਾਸੇ ਉਹਨਾਂ ਦੇ ਫੈਨਸ ਥੱਕਦੇ ਹੀ ਨਹੀਂ ਪਏ ਇਸ ਗਾਣੇ ਦੀ ਉਹਨਾਂ ਨੂੰ ਵੀਡੀਓਜ਼ ਭੇਜ ਭੇਜ ਕੇ, ਕਿਉਂਕਿ ਇਸ ਦੇ ਵਿੱਚ ਜ਼ਿਕਰ ਮੈਨੂੰ ਲੱਗ ਰਿਹਾ ਸੈਲਫੀ ਦਾ ਹੋ ਰਿਹਾ ਔਰ ਸੈਲਫੀ ਹੈ ਸਭ ਤੋਂ ਜ਼ਿਆਦਾ ਟ੍ਰੈਂਡੀ। ਇਸ ਲਈ ਹੋ ਸਕਦਾ ਹੈ ਕਿ ਉਹਨਾਂ ਦਾ ਗਾਣਾ ਵੀ ਹੋ ਗਿਆ ਹੈ ਬਹੁਤ ਜ਼ਿਆਦਾ ਵਾਇਰਲ। ਚਟੋਰੀ ਆ ਜਾ ਬੋਲੀਆਂ ਪਾਈਏ ਆੜੇ ਆੜੀ ਕਿਵੇਂ ਲੈ ਜੱਟਾ ਖਿੱਚ ਸੈਲਫੀ ਜੱਟੀ ਨੱਚੂਗੀ ਤੇਰੀ ਬਾਹ ਫੜ ਕਿਵੇਂ ਲੈ ਜੱਟਾ ਲੈ ਜੱਟਾ ਖਿੱਚ ਸੈਲਫੀ ਜੱਟੀ ਨੱਚੂਗੀ ਤੇਰੀ ਬਾਹ ਫੜ ਕਿਵੇਂ ਲੈ ਜੱਟਾ ਖਿੱਚ ਸੈਲਫੀ। ਮੇਰੇ ਹੱਥਾਂ ਗੋਰਿਆਂ ਚੜੀ ਵੇ ਮੈਂ ਮੇਰੀ ਸੱਸ ਨੂੰ ਪਿਆਰੀ ਸੱਚੀ ਬੜੀ ਵੇ ਮੇਰੇ ਹੱਥਾਂ ਗੋਰਿਆਂ ਤੇ ਮਹਿੰਦੀ ਕਿੰਨੀ ਚੜੀ ਵੇ ਮੈਂ ਮੇਰੀ ਸੱਸ ਨੂੰ ਪਿਆਰੀ ਸੱਚੀ ਬੜੀ ਵੇ। ਮਿੱਤਰੋ, ਅੱਛੇ ਦਿਨ ਆਉਣ ਵਾਲੇ ਨੇ। ਜੀ ਹਾਂ, ਫਿਲਮ ਗੋਲਕ ਬੁਗਨੀ ਬੈਂਕ ਤੇ ਬਟੂਆ ਕੁਝ ਇਸੇ ਤਰ੍ਹਾਂ ਦੀ ਚਰਚਾ ਕਰਦੀ ਨਜ਼ਰ ਆਈ ਹੈ ਸ਼ੁੱਕਰਵਾਰ ਨੂੰ ਸਿਨੇਮਾ ਘਰਾਂ ਦੇ ਵਿੱਚ। ਲੋਕਾਂ ਦਾ ਕੀ ਰਿਸਪੌਂਸ ਹੈ ਇਹ ਤਾਂ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਇੱਕ ਗੱਲ ਤਾਂ ਕਲੀਅਰ ਹੋ ਗਈ ਹੈ ਕਿ ਲੋਕਾਂ ਨੇ ਫਿਲਮ ਦੇ ਗੀਤ ਬੇਹੱਦ ਪਸੰਦ ਕੀਤੇ ਨੇ। ਤਾਈਓ ਤਾਂ ਹੁਣੀ ਪਿਛਲੀ ਸਟੋਰੀ ਵਿੱਚ ਵਿਖਾਇਆ ਸੀਗਾ ਕਿ ਕਿਸ ਤਰ੍ਹਾਂ ਹਰੀਸ਼ ਵਰਮਾ ਦੇ ਪੇਜ ਤੇ ਸਾਰੀ ਹੀ ਵੀਡੀਓਜ਼ ਹੋ ਰਹੀ ਨੇ ਵਾਇਰਲ। ਸੋ ਤੁਹਾਨੂੰ ਵੀ ਵਿਖਾਉਂਦੇ ਹਾਂ ਕਿ ਪਬਲਿਕ ਰਿਵਿਊ ਵਿੱਚ ਆਖਿਰਕਾਰ ਲੋਕ ਇਸ ਫਿਲਮ ਬਾਰੇ ਕੀ ਕਹਿੰਦੇ ਨੇ। ਪ੍ਰਧਾਨ ਦੀ ਕੁੜੀ ਮੈਂ ਵੀ ਰਹੀ ਆ, ਕਦੀ ਦੇਖਿਆ ਮੈਨੂੰ ਕਿਸੇ ਵੀ ਫੰਕਸ਼ਨ ਤੇ ਲੇਟ ਆਉਂਦੇ ਹੋਏ? ਤੇਰਾ ਕੀ ਆ, ਤੂੰ ਤਾਂ ਵਿਹਲੀ ਆ, ਕੱਲ ਦੁਕਾਨ ਖੁੱਲੂਗੀ ਤੇ ਕੱਲ ਹੀ ਪੈਣਗੇ। ਤਾਂ ਬਹੁਤ ਸੋਹਣੀ ਮੂਵੀ ਹੈ ਯਾਰ, ਬਹੁਤ ਇੰਜੋਏ ਕਰ ਰਹੇ ਹਾਂ ਫੈਮਿਲੀ ਨਾਲ। ਫਿਲਮ ਬਹੁਤ ਵਧੀਆ, ਬਾਕੀ ਮੈਂ ਦਰਸ਼ਕਾਂ ਨੂੰ ਕਹੂੰਗਾ ਵੀ ਇਹ ਫਿਲਮ ਜ਼ਰੂਰ ਦੇਖੋ। ਸਭ ਦਾ ਕੰਮ ਬਹੁਤ ਵਧੀਆ ਸੀ, ਕਲਾਕਾਰਾਂ ਦਾ ਬਹੁਤ ਅੱਛੀ ਫਿਲਮ, ਕਾਮੇਡੀ ਕੀਤੀ ਗਈ ਹੈ, ਕਮਾਲ ਆ, ਆਈ ਰੀਲੀ ਇੰਜੋਏ। ਤੁਸੀਂ ਲਾਈਨ 'ਚ ਕਿਉਂ ਲੱਗੇ ਹੋ? ਬੈਂਕ ਵਾਲਿਆਂ ਨੇ ਪੂੜੀਆਂ ਛੋਲਿਆਂ ਦਾ ਲੰਗਰ ਲਾਇਆ, ਤੂੰ ਵੀ ਲੱਗ ਜਾ। ਇਹ ਕਿਹੋ ਜਿਹਾ 2000 ਦਾ ਨੋਟ?
ਮੈਨੂੰ ਲੱਗਦਾ ਸਰਕਾਰ ਨੇ 20 ਦੇ ਨੋਟ ਨੂੰ ਹੀ ਲੰਬਾ ਕਰਕੇ ਚਲਾ ਮੂਵੀ ਅੱਛੀ ਹੈ ਗੁੱਡ ਐਕਟਿੰਗ ਪੱਲਾ ਸਾਹਿਬ ਦੀ ਸਾਰਿਆਂ ਦੇ ਬਹੁਤ ਅੱਛੇ ਕਰੈਕਟਰ ਆ ਬਹੁਤ ਹੀ ਜ਼ਿਆਦਾ ਐਂਟਰਟੇਨਿੰਗ ਮੂਵੀ ਹੈ ਮੈਂ ਤਾਂ ਹਾਸਾ ਸੀ ਕਮਲਾ ਹੋ ਗਿਆ ਆਈ ਐਮ ਵੈਰੀ ਹੈਪੀ ਬਹੁਤ ਸੋਹਣੀ ਲੱਗੀ ਹੈ ਬਹੁਤ ਹਾਸੇ ਮਜ਼ਾਕ ਵਾਲੀ ਯਾਰ ਬਹੁਤ ਹੀ ਫੇਮਸ ਹੋ ਗਈ ਹੈ ਬਹੁਤ ਹਿੱਟ ਹੋਏਗੀ ਸ਼ਾਰਟ ਲਿਟਲ ਬ੍ਰੇਕ ਤੇ ਬ੍ਰੇਕ ਦੇ ਉਸ ਪਾਰ ਅਸੀਂ ਤੁਹਾਨੂੰ ਮਿਲਵਾਵਾਂਗੇ ਅੱਜ ਦੇ ਖਾਸ ਮਹਿਮਾਨ ਦੇ ਨਾਲ ਸਾਡੇ ਅੱਜ ਦੇ ਖਾਸ ਮਹਿਮਾਨ ਨੇ ਪੰਡਿਤ ਰਾਓ ਜੀ ਜੋ ਪੰਜਾਬੀ ਮਾਂ ਬੋਲੀ ਦੀ ਕਰ ਰਹੇ ਨੇ ਸੇਵਾ ਸੋ ਮਿਲਦੇ ਹਾਂ ਤੁਹਾਡੇ ਸਾਰਿਆਂ ਨੂੰ ਇੱਕ ਛੋੜੇ ਜਾਏ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਵੈਲਕਮ ਹੈ ਮੈਂ ਹਾਂ ਪ੍ਰਿਤਪਾਲ ਸਿਆਦ ਤੇ ਤੁਸੀਂ ਮੇਰੇ ਨਾਲ ਵੇਖ ਰਹੇ ਹੋ ਪੰਜਾਬੀਜ਼ ਦਿਸ ਵੀਕ ਪੰਜਾਬੀਜ਼ ਦਿਸ ਵੀਕ ਦੇ ਅੱਜ ਦੇ ਗੈਸਟ ਵਾਕਈ ਹੀ ਬਹੁਤ ਖਾਸ ਨੇ ਪੰਜਾਬੀ ਨਾ ਹੋ ਕੇ ਵੀ ਉਹ ਪੰਜਾਬੀਅਤ ਦਾ ਜ਼ਿਕਰ ਕਰਦੇ ਨੇ ਪੰਜਾਬੀ ਮਾਂ ਬੋਲੀ ਦਾ ਜ਼ਿਕਰ ਕਰਦੇ ਨੇ ਕਹਿੰਦੇ ਨੇ ਕਿ ਚੰਗਾ ਬੋਲੋ ਚੰਗਾ ਸੁਣੋ ਅਤੇ ਚੰਗਾ ਲਿਖੋ ਜੀ ਹਾਂ ਮੈਂ ਗੱਲ ਕਰ ਰਹੀ ਹਾਂ ਪ੍ਰੋਫੈਸਰ ਪੰਡਿਤ ਰਾਓ ਜੀ ਦੀ ਜੋ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਉਹ ਜ਼ਿਕਰ ਕਰਦੇ ਨੇ ਪੰਜਾਬੀ ਸੱਭਿਆਚਾਰ ਦਾ ਪੰਜਾਬੀ ਗੀਤਾਂ ਦਾ ਪੰਜਾਬੀ ਸੰਗੀਤ ਦਾ ਸੋ ਗੱਲ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹਨਾਂ ਦਾ ਇਹ ਪੈਂਡਾ ਕਿਸ ਤਰ੍ਹਾਂ ਰਿਹਾ ਸਤਿ ਸ਼੍ਰੀ ਅਕਾਲ ਪੰਡਿਤ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਖਾਸ ਪ੍ਰੋਗਰਾਮ ਪੰਜਾਬੀਜ਼ ਦਿਸ ਵੀਕ ਦੇ ਵਿੱਚ ਜੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਪਹਿਲਾਂ ਤਾਂ ਮੈਂ ਤੁਹਾਨੂੰ ਪੰਡਿਤ ਜੀ ਕਿਹਾ ਦੂਸਰੀ ਤਰਫ ਤੁਸੀਂ ਇੰਨੀ ਸੋਹਣੀ ਪੰਜਾਬੀ ਤੁਸੀਂ ਬੋਲਦੇ ਹੋ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਆ ਕਿ ਇਹ ਪਿਆਰ ਜਿਹੜਾ ਆ ਟੂਵਰਡ ਪੰਜਾਬੀ ਇਹ ਕਿਸ ਤਰ੍ਹਾਂ ਹੈ ਸਭ ਤੋਂ ਪਹਿਲਾਂ ਉਸ ਪਰਮਾਤਮਾ ਦੀ ਸ਼ੁਕਰ ਹੈ ਕਿ ਮੈਂ ਪਾਏ ਕਰਨਾਟਕ ਤੋਂ ਹਾਂ ਫਿਲਹਾਲ ਮੈਂ ਪੰਜਾਬ ਦੇ ਰਾਜਧਾਨੀ ਚੰਡੀਗੜ੍ਹ ਵਿੱਚ ਵਸਦਾ ਹੈ ਜੋ ਪੰਜਾਬ ਦੇ ਭਾਈ ਪਿੰਡਾਂ ਨੂੰ ਉਜਾੜ ਕੇ ਵਸਿਆ ਗਿਆ ਸੀ ਜੇਕਰ ਮੈਂ ਪੰਜਾਬ ਦੀ ਰੋਟੀ ਰੋਜ਼ ਖਾਧਾ ਹੈ ਰੋਜ਼ ਪੰਜਾਬ ਦੀ ਪਾਣੀ ਪੀਂਦਾ ਹੈ ਅਤੇ ਪੰਜਾਬੀ ਭਾਸ਼ਾ ਪ੍ਰਤੀ ਸਤਿਕਾਰ ਪਿਆਰ ਕਰਨਾ ਇਹੀ ਧਰਮ ਹੈ ਇਸ ਲਈ ਮੈਂ ਪਿਆਰ ਕਰਦਾ ਹੈ ਅਤੇ ਸਤਿਕਾਰ ਕਰਦਾ ਹੈ ਭਾਸ਼ਾ ਦੀ ਤੁਸੀਂ ਪੰਜਾਬੀ ਭਾਸ਼ਾ ਦੇ ਲਈ ਇੱਕ ਮੁਹਿੰਮ ਚੱਕੀ ਹੋਈ ਹੈ ਉਹਨੂੰ ਸੇਵ ਕਰਨ ਦੇ ਲਈ ਉਹਦੇ ਲਈ ਤੁਸੀਂ ਬਹੁਤ ਸਾਰੀ ਸੇਵਾ ਤੁਸੀਂ ਕਰ ਰਹੇ ਹੋ ਕਿਸ ਤਰ੍ਹਾਂ ਦੀ ਔਕੜਾਂ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਤੁਹਾਨੂੰ ਸਾਹਮਣੇ ਆਉਂਦੀਆਂ ਨੇ ਜੀ ਬਿਲਕੁਲ ਮੁਸ਼ਕਿਲ ਨਹੀਂ ਹੈ ਕਿਉਂਕਿ ਜੇਕਰ ਤੁਸੀਂ ਇਮਾਨਦਾਰੀ ਨਾਲ ਮਿਹਨਤ ਨਾਲ ਕੰਮ ਕਰੋਗੇ ਤਾਂ ਕੋਈ ਮੁਸ਼ਕਿਲ ਨਹੀਂ ਹੋ ਸਕਦੀ ਕਹਿਣ ਦਾ ਭਾਵ ਹੈ ਕਿ ਪੰਜਾਬੀ ਭਾਸ਼ਾ ਪੰਜਾਬੀ ਸੱਭਿਆਚਾਰ ਜੋ ਬਹੁਤ ਅਮੀਰ ਹੈ ਬਹੁਤ ਅਮੀਰ ਵਿਰਾਸਤ ਭਰੀ ਇਸ ਭਾਸ਼ਾ ਸੱਭਿਆਚਾਰ ਨੂੰ ਸਤਿਕਾਰ ਦਿਲਾਉਣ ਲਈ ਜੇਕਰ ਮੈਂ ਕੰਮ ਕਰਦਾ ਹੈ ਇਹ ਨਾ ਸਿਰਫ ਮੇਰੇ ਲਈ ਗੌਰਵ ਦੀ ਗੱਲ ਹੈ ਬਲਕਿ ਮੇਰੇ ਕਰਨਾਟਕ ਦੇ 8 ਕਰੋੜ ਲੋਕਾਂ ਲਈ ਦੀ ਗੌਰਵ ਦੀ ਗੱਲ ਹੈ ਬਿਲਕੁਲ ਕੋਈ ਤੁਹਾਨੂੰ ਬਦਲਾਵ ਦੇਖਿਆ ਇਸ ਸਮੇਂ ਦੇ ਵਿੱਚ ਕਿਉਂਕਿ ਹੁਣ ਕਾਫੀ ਸਮਾਂ ਹੋ ਚੁੱਕਾ ਹੈ ਤੁਸੀਂ ਇਸ ਦੇ ਬਾਰੇ ਗੱਲ ਕਰ ਰਹੇ ਹੋ ਕਿ ਪੰਜਾਬੀ ਚੰਗਾ ਬੋਲੋ ਚੰਗਾ ਸੁਣੋ ਅਤੇ ਚੰਗਾ ਲਿਖੋ ਜਿਹਦੀ ਤੁਸੀਂ ਗੱਲ ਕੀਤੀ ਹੈ ਕੋਈ ਬਦਲਾਵ ਦੇਖਣ ਨੂੰ ਮਿਲ ਰਿਹਾ ਜੀ ਬਿਲਕੁਲ 100% ਮੈਡਮ ਕਿਉਂਕਿ ਤੁਸੀਂ ਜੇਕੋ ਦੇਖੋ ਬਠਿੰਡਾ ਦੇ ਇਲਾਕੇ ਦੇ ਵਿੱਚ ਨੌਜਵਾਨ ਲੋਕ ਖੁਦ ਆਪਣੀ ਮਾਂ ਬੋਲੀ ਪ੍ਰਤੀ ਪਿਆਰ ਸਤਿਕਾਰ ਦਿਲਾਉਣ ਲਈ ਸੜਕ ਤੱਕ ਉਤਰ ਕੇ ਕੰਮ ਕਰ ਰਹੇ ਨੇ ਕਹਿਣ ਦਾ ਭਾਵੇਂ ਗੈਰ ਕਾਨੂੰਨੀ ਹੋਵੇ ਜਾਂ ਕਾਨੂੰਨੀ ਹੋਵੇ ਪਰ ਪੰਜਾਬੀ ਭਾਸ਼ਾ ਪ੍ਰਤੀ ਜਾਗਰੂਕ ਪੈਦਾ ਹੋਣਾ ਹੀ ਪੰਜਾਬੀ ਭਾਸ਼ਾ ਦੀ ਜਿੱਤ ਹੈ ਨਾ ਸਿਰਫ ਉਹ ਬਲਕਿ ਪੰਜਾਬੀ ਭਾਸ਼ਾ ਵਿੱਚ ਬਣਨ ਵਾਲੇ ਲੱਚਰ ਸ਼ਰਾਬੀ ਹਥਿਆਰੀ ਗਾਣੇ ਦੇ ਖਿਲਾਫ ਹਰ ਥਾਂ 'ਤੇ ਆਵਾਜ਼ ਉਠਾ ਰਹੇ ਨੇ ਨੌਜਵਾਨ ਲੋਕ ਮੈਨੂੰ ਲੱਗਦਾ ਹੈ ਪੰਜਾਬੀ ਲੋਕ ਜਾਗ ਰਹੇ ਨੇ ਖਾਸ ਤੌਰ 'ਤੇ ਪੰਜਾਬੀ ਨੌਜਵਾਨ ਬਿਲਕੁਲ ਬਿਲਕੁਲ ਤੁਸੀਂ ਪੰਜਾਬੀ ਗਾਣਿਆਂ ਦੀ ਗੱਲ ਕੀਤੀ ਹੈ ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ PTC ਪੰਜਾਬੀ ਪਹਿਲਾ ਐਸਾ ਚੈਨਲ ਹੈ ਜੋ ਕਿ ਜਿੰਨੇ ਵੀ ਪੰਜਾਬੀ ਗੀਤਾਂ ਦੇ ਵਿੱਚ ਨਸ਼ਿਆਂ ਦਾ ਹਥਿਆਰਾਂ ਦਾ ਜਦ ਜ਼ਿਕਰ ਹੁੰਦਾ ਆ ਉਸ ਨੂੰ ਚਲਾਉਣ ਦੇ ਲਈ ਮਨਾ ਕਰ ਦਿੱਤਾ ਹੈ ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਉਪਰਾਲਾ ਕੀਤਾ ਗਿਆ ਆ ਇਹ ਬਹੁਤ ਵਧੀਆ ਉਪਰਾਲਾ ਹੈਗਾ ਆ ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ 100% ਕਮਾਲ ਹੈ ਇਤਿਹਾਸਿਕ ਹੈ ਮੈਂ PTC ਨੈਟਵਰਕ ਦੇ ਹਰੇਕ ਸਦੱਸ਼ ਨੂੰ ਹਰੇਕ ਮੈਂਬਰ ਨੂੰ ਸਲਾਮ ਕਰਦਾ ਹੈ ਖਾਸ ਤੌਰ 'ਤੇ PTC ਨੈਟਵਰਕ ਦੇ ਮਾਲਿਕ ਰਵਿੰਦਰ ਨਾਰਾਇਣ ਸਾਹਿਬ ਜਿਨ੍ਹਾਂ ਦੇ ਇਹ ਇੱਕ ਫੈਸਲਾ ਪੂਰੀ ਇੰਡਸਟਰੀ ਨੂੰ ਹਿਲਾ ਕੇ ਰੱਖਿਆ ਹੈ ਹੋਰ ਦੂਜੇ TV ਵਾਲਿਆਂ ਨੂੰ ਮਜਬੂਰ ਕਰਕੇ ਰੱਖਿਆ ਕਿ ਸੋਚਣ ਲਈ ਕਿ ਇਮਾਨਦਾਰੀ ਨਾਲ ਕਿਵੇਂ ਰੋਟੀ ਖਾ ਸਕੀ ਇਸ ਦੇ ਸਾਰੇ ਸ਼੍ਰੇਅ ਮੈਨੂੰ ਲੱਗਦਾ PTC ਨੈਟਵਰਕ 'ਤੇ ਜਾਵੇਗੀ ਮੈਂ ਰਵਿੰਦਰ ਨਾਰਾਇਣ ਸਾਹਿਬ ਨੂੰ ਮੁਬਾਰਕ ਗੱਲ ਦੱਸਣਾ ਚਾਹਾਂਗਾ ਬਿਲਕੁਲ ਜੀ ਮੁਬਾਰਕ ਤਾਂ ਇੱਥੇ ਬਣਦੀ ਹੈ ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਜਿਹੜਾ ਸੰਗੀਤ ਆ ਜਾਂ ਫਿਰ ਸੰਗੀਤ ਦੇ ਵਿੱਚ ਜਿਹੜੀ ਧੁਨਾਂ ਨੇ ਉਹ ਸਾਡੇ ਸੈਕਸ਼ੂਅਲ ਅਤੇ ਸਾਡੇ ਫਿਜ਼ੀਕਲ ਮੈਂਟਲ ਬਿਹੇਵੀਅਰ 'ਤੇ ਬਹੁਤ ਅਸਰ ਕਰਦੀਆਂ ਨੇ ਔਰ ਮੈਨੂੰ ਲੱਗਦਾ ਕਿ ਅਗਰ ਉਪਰਾਲਾ ਲਿੱਤਾ ਗਿਆ ਤਾਂ ਕਿਤੇ ਨਾ ਕਿਤੇ ਨਾਲ ਜਿਹੜੀ ਤੁਸੀਂ ਵੀ ਮੁਹਿੰਮ ਜਿਹੜੀ ਸੇਵਾ ਕਰ ਰਹੇ ਹੋ ਉਹਦੇ ਵਿੱਚ ਵੀ ਹੈਲਪ ਜੀ ਉਪਰਾਲਾ ਇਸ ਤੋਂ ਇਲਾਵਾ ਮੈਡਮ ਕਿ ਬਹੁਤ ਸਾਰੇ ਪੈਸੇ ਦੀ ਲਾਸ ਵੀ ਹੁੰਦਾ ਹੈ ਇੱਥੇ ਰੈਵਨਿਊ ਲਾਸ ਵੀ ਹੈ ਰੈਵਨਿਊ ਲਾਸ ਹੋਣ ਤੋਂ ਬਾਵਜੂਦ ਵੀ ਜੇਕਰ PTC ਨੈਟਵਰਕ ਇਹੋ ਜਿਹਾ ਕਦਮ ਚੁੱਕਦਾ ਹੈ ਤਾਂ ਦੂਜੇ TV ਵਾਲੇ ਨੂੰ ਵੀ ਸੋਚਣਾ ਪਊਗਾ ਹੁਣ ਰੇਡੀਓ ਚੈਨਲ ਨੂੰ ਵੀ ਸੋਚਣਾ ਪਊਗਾ ਕਿ ਇਹੋ ਜਿਹੇ ਗਾਣੇ 'ਤੇ ਪਰਹੇਜ਼ ਹੋਣ
ਬਿਲਕੁਲ, ਆਪਾਂ ਹੁਣੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਬਾਕੀ ਭਾਸ਼ਾਵਾਂ ਦੀ ਵੀ, ਔਰ ਤੁਸੀਂ ਕਿਹਾ ਕਿ ਉੱਥੇ ਕਰਨਾਟਕਾ ਦੀ, ਅਗਰ ਸਾਊਥ ਦਾ ਗੱਲ ਕੀਤਾ ਜਾਵੇ ਤਾਂ ਸਾਊਥ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੀ ਸ਼ਬਦਾਵਲੀ ਵਾਲੇ ਗੀਤ ਔਰ ਸਿਨੇਮਾ ਜਿਹੜਾ ਆ ਉਹ ਇਸ ਤਰ੍ਹਾਂ ਹੈਗਾ ਕਿ ਜਿਸ ਦੇ ਨਾਲ ਲੋਕ ਪ੍ਰਭਾਵ ਹੁੰਦੇ ਨੇ, ਉਹਨਾਂ ਦੇ ਉੱਥੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ। ਮੇਰਾ ਸਵਾਲ ਤੁਹਾਨੂੰ ਇਹੀ ਆ ਕਿ ਉੱਥੇ ਨਹੀਂ ਤੁਹਾਨੂੰ ਲੱਗਦਾ ਕਿ ਇੱਥੇ ਕਲਚਰ ਨੂੰ ਸੇਵ ਕਰਨ ਦੀ ਜ਼ਰੂਰਤ ਹੈ, ਆਪਣੀ ਭਾਸ਼ਾ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਹੈ? ਜੀ, ਤੁਹਾਡੇ ਸਵਾਲ ਨੂੰ ਮੈਂ ਸਲਾਮ ਕਰਦਾ ਹੈ। ਮੈਨੂੰ ਲੋਕ ਵੀ ਕਹਿੰਦੇ ਨੇ, ਕੋਈ ਗਾਇਕ ਵੀ ਸਟੇਜ 'ਤੇ ਕਿਹਾ ਕਿ ਤੁਸੀਂ ਸਾਊਥ ਬਾਰੇ ਸੋਚੋ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੂੰਗਾ ਬਹੁਤ ਹੀ ਨਿਮਰਤਾ ਨਾਲ ਕਿ ਜਿੱਥੇ ਦੀ ਰੋਟੀ ਅਸੀਂ ਖਾਧੇ ਉੱਥੇ ਦੀ ਭਾਸ਼ਾ ਅਤੇ ਸੱਭਿਆਚਾਰ ਨੂੰ ਸਤਿਕਾਰ ਕਰਨ ਦੀ ਲੋੜ ਹੈ। ਜਿਵੇਂ ਤੁਸੀਂ ਗੁਆਂਢੀ ਦੀ ਘਰ ਗੰਦੇ ਹੈ ਤਾਂ ਸਾਡੇ ਘਰ ਤੁਸੀਂ ਗੰਦੇ ਨਹੀਂ ਕਰ ਸਕਦੇ। ਭਾਵੇਂ ਦੱਖਣ ਭਾਰਤ ਵਿੱਚ ਬਹੁਤ ਸਾਰੇ ਲੱਚਰ ਸ਼ਰਾਬੀ ਹਥਿਆਰ ਹੋ ਸਕਦੇ ਨੇ, ਪਰ ਫਿਲਹਾਲ ਮੈਂ ਪੰਜਾਬ ਦੇ ਰਾਜਧਾਨੀ, ਹਰਿਆਣਾ ਦੇ ਰਾਜਧਾਨੀ ਚੰਡੀਗੜ੍ਹ ਉਸਦਾ ਹੈ, ਅਤੇ ਮੈਂ ਪੰਜਾਬ ਦੀ ਸ਼ੁੱਧੀਕਰਨ ਜਾਂ ਪੰਜਾਬੀ ਸੱਭਿਆਚਾਰ ਦੇ ਅਮੀਰਪਣ ਦੀ ਗੱਲ ਕਰਾਂਗਾ। ਮੇਰੇ ਪਿਤਾ ਜੀ ਸਕੂਲ ਟੀਚਰ ਸਨ, ਉਹ ਮੈਨੂੰ ਸਿਖਾਇਆ ਕਿ ਕਿਹਾ ਕਿ ਭਾਵੇਂ ਜ਼ਿੰਦਗੀ ਤੋਂ ਜਿੱਥੇ ਮਰਜ਼ੀ ਵੱਸ ਜਾਓ ਉੱਥੇ ਦੀ ਭਾਸ਼ਾ ਅਤੇ ਸੱਭਿਆਚਾਰ ਨੂੰ ਸਤਿਕਾਰ ਕਰਨ ਦੀ ਲੋੜ ਹੈ। ਬਿਲਕੁਲ, ਤੁਸੀਂ ਕਿਹਾ ਕਿ ਤੁਸੀਂ ਉੱਥੇ ਰਹਿੰਦੇ ਹੋ, ਉੱਥੇ ਰਹਿ ਕਰ ਉਸਦਾ ਮਾਣ ਸਤਿਕਾਰ ਕਰਨਾ ਬੇਹੱਦ ਜ਼ਰੂਰੀ, ਪਰ ਤੁਹਾਡਾ ਕਰਨਾਟਕ ਦੇ ਵਿੱਚ ਜਨਮ ਹੋਇਆ, ਸੋ ਕਦੀ ਅਗਰ ਤੁਹਾਨੂੰ ਮੌਕਾ ਮਿਲਿਆ ਤੁਸੀਂ ਇਸ ਤਰ੍ਹਾਂ ਦਾ ਬੀੜਾ, ਇਸ ਤਰ੍ਹਾਂ ਦੀ ਮੁਹਿੰਮ ਉੱਥੇ ਵੀ ਚੱਕੋਗੇ? ਜ਼ਰੂਰ ਮੈਡਮ, ਜ਼ਰੂਰ, ਕਿਉਂਕਿ ਇੱਕ ਵਾਰ ਮਾਣਯੋਗ ਪੰਜਾਬ ਹਰਿਆਣਾ ਹਾਈਕੋਰਟ ਦੀ ਫੈਸਲਾ ਹੋਣ ਤੋਂ ਬਾਅਦ ਮੈਂ ਹਰੇਕ ਸਟੇਟ 'ਤੇ ਜਾਊਂਗਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਨੂੰ ਡਰ ਨਹੀਂ ਲੱਗਦਾ ਕਿ ਬਹੁਤ ਸਾਰੀਆਂ ਚੀਜ਼ਾਂ ਕਹਿੰਦੇ ਕਿ ਔਕੜਾ ਤਾਂ ਆਲਰੇਡੀ ਤੁਸੀਂ ਫੇਸ ਕਰ ਰਹੇ ਹੋ, ਬਟ ਸਟਿਲ ਤੁਹਾਨੂੰ ਇਸ ਤਰ੍ਹਾਂ ਡਰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਰੁੱਲ ਗਿਆ ਇਨਸਾਨ ਅਗਰ? ਨੋ, ਡਰ ਨਹੀਂ ਲੱਗਦਾ ਜੀ, ਬਿਲਕੁਲ ਨਹੀਂ, ਕਿਉਂਕਿ ਇਨਸਾਨੀਅਤ ਜਾਂ ਸੱਚੀ ਰਾਹ 'ਤੇ ਚੱਲਣ ਵਾਲੇ ਨੂੰ ਕੋਈ ਡਰ ਨਹੀਂ ਲੱਗਦਾ ਹੈ। ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ 'ਤੇ ਬਹੁਤ ਪ੍ਰਭਾਵਿਤ ਹਾਂ। ਉਹਨਾਂ ਵੱਲੋਂ ਲਿਖਿਆ ਗਿਆ ਜ਼ਫਰਨਾਮਾ ਨੂੰ ਮੇਰੀ ਮਾਂ ਬੋਲੀ ਕੰਨੜ ਵਿੱਚ ਅਨੁਵਾਦ ਹੋਇਆ ਹੈ। ਉਹ ਮੈਂ ਸਿੱਖਣ ਤੋਂ ਬਾਅਦ ਮੈਨੂੰ ਇੰਝ ਲੱਗਿਆ ਕਿ ਲੋਕ ਮੈਨੂੰ ਕਹਿੰਦੇ ਨੇ ਤੁਸੀਂ ਇਕੱਲੇ ਹੀ ਬੋਰਡ ਲੈ ਕੇ ਖੜ੍ਹੇ ਹੋ ਜਾਂਦੇ ਹੋ ਮਾਰਕੀਟ 'ਤੇ ਹਰ ਥਾਂ 'ਤੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਕੱਲੇ ਨਹੀਂ ਹਾਂ, ਮੇਰੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਇੱਕ 1.25 ਲੱਖ ਦੇ ਬਰਾਬਰ ਹੁੰਦਾ ਹੈ, ਉਹ ਸ਼ਕਤੀ ਹੁੰਦਾ ਇੱਕ ਦੇ ਵਿੱਚ ਜੋ ਸੱਚਾਈ ਦੇ ਰਾਹ 'ਤੇ ਚੱਲਦਾ ਹੈ, ਉਹ ਸ਼ਕਤੀ ਮੈਨੂੰ ਮਹਿਸੂਸ ਹੁੰਦਾ ਹੈ। ਜੇਕਰ ਤੁਸੀਂ 1.25 ਲੱਖ ਦੀ ਸ਼ਕਤੀ ਤੁਹਾਡੇ ਕੋਲ ਹੈ ਤਾਂ ਡਰ ਤਾਂ ਪੈਦਾ ਹੀ ਨਹੀਂ ਹੋ ਸਕਦਾ ਹੈ। ਡਰ ਦੀ ਸਵਾਲ ਬਿਲਕੁਲ, ਕੋਈ ਤੁਸੀਂ ਖਾਸ ਗੀਤ ਕੋਈ ਸੁਣਦੇ ਹੋਗੇ? ਅਸਲ 'ਚ ਮੈਂ ਇਹ ਜਾਣਨਾ ਚਾਹੁੰਦੀ ਸੀ ਕਿ ਤੁਸੀਂ ਕਿੱਦਾਂ ਦਾ ਗੀਤ ਸੁਣਦੇ ਹੋਗੇ, ਕਿਉਂਕਿ ਹਰ ਵਾਰ ਤੁਸੀਂ ਅਗੇਂਸਟ ਗੱਲ ਕਰਦੇ ਹੋ ਨਾ ਕਿ ਆਹ ਗੀਤ ਨਹੀਂ ਗਾਣੇ, ਆਹ ਨਹੀਂ ਕਰਨਾ, ਸੋ ਕਿਹੜਾ ਗੀਤ ਹੈ ਜਿਹੜਾ ਤੁਸੀਂ ਸੁਣਦੇ ਹੋ ਤੁਹਾਨੂੰ ਲੱਗਦਾ ਕਿ ਇਹ ਐਪਰੋਪ੍ਰੀਏਟ ਹੈ? ਜੀ ਬਿਲਕੁਲ, ਮੈਨੂੰ ਕੁਲਦੀਪ ਮਾਣਿਕ ਸਾਹਿਬ ਦੀ ਜਿਹੜੀ ਵਿਰਾਸਤ ਦੀ ਗੱਲ ਹੈ ਉਹ ਬਹੁਤ ਹੀ ਸੁਰੀਲੇ ਗਾਣਾ ਗਾਉਂਦੇ ਨੇ, ਉਹ ਉਹਨਾਂ ਗਾਣਾ ਮੈਂ ਸੁਣਦਾ ਹੈ, ਖਾਸ ਤੌਰ 'ਤੇ ਮੇਰੇ ਰੰਗਲੀ ਚਰਕੀ। ਇਸ ਪਲੈਟਫਾਰਮ ਦੇ ਰਾਹੀਂ ਸਾਡੇ ਇਸ ਖਾਸ ਪ੍ਰੋਗਰਾਮ ਪੰਜਾਬੀਜ਼ ਦਿਸ ਵੀਕ ਦੇ ਵਿੱਚ ਤੁਸੀਂ ਕੀ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ? ਮੈਂ ਬੇਨਤੀ ਕਰਦਾ ਹੈ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਦਾ ਸਤਿਕਾਰ ਕਰੀਏ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅਤੇ ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਅੱਜ ਪੰਜਾਬੀਜ਼ ਦਿਸ ਵੀਕ ਦੇ ਵਿੱਚ ਇੰਨਾ ਹੀ, ਅਗਲੀ ਵਾਰ ਫਿਰ ਮਿਲਾਂਗੇ ਬਹੁਤ ਸਾਰੀ ਨਵੀਆਂ ਅਪਡੇਟਸ ਦੇ ਨਾਲ, ਬਹੁਤ ਸਾਰੇ ਇੰਟਰਟੇਨਮੈਂਟ ਦੇ ਨਾਲ। ਤੁਸੀਂ ਤਦ ਤੱਕ ਖੁਸ਼ ਰਹੋ, ਮੁਸਕਰਾਉਂਦੇ ਰਹੋ ਅਤੇ ਪਲੀਜ਼ ਆਪਣਾ ਫੀਡਬੈਕ ਸਾਨੂੰ ਲਿਖ ਭੇਜੋ ਕਿ ਆਖਿਰਕਾਰ ਤੁਹਾਨੂੰ ਸਾਡਾ ਪ੍ਰੋਗਰਾਮ ਪੰਜਾਬੀਜ਼ ਦਿਸ ਵੀਕ ਅਤੇ ਮੈਂ ਪ੍ਰਿਤਪਾਲ ਸਿਆਨ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਜ਼ਰੂਰ ਲਿਖ ਭੇਜੋ ਅਤੇ ਨਾਲ ਹੀ ਨਾਲ ਦੇਖਦੇ ਰਹੋ ਸਾਡਾ ਪ੍ਰੋਗਰਾਮ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।